ਹਰਸਿਮਰਤ ਕੌਰ ਬਾਦਲ ਜੀ ਪਹੁੰਚੇ ਅੱਜ ਸਰਦੂਲਗੜ੍ਹ ਦੇ ਪਿੰਡਾਂ ਦਾ ਦੌਰਾ ਕਰਨ, ਜਿੱਥੇ ਕਿ ਲੋਕ ਹੜ੍ਹ ਦੀ ਮਾਰ ਝੱਲ ਰਹੇ ਆ। ਆਓ ਦੇਖਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਇਹਨਾਂ ਲਈ ਕੀ ਹਾਲ ਕਰਦੇ ਆ। ਅਸਲ ਪਰ ਨੁਕਸਾਨ ਤਾਂ ਹੈਗਾ ਜਿਵੇਂ ਦਾ ਮੰਨਦੇ ਵੀ, ਪਰ ਗਰੀਬਾਂ ਦੇ ਘਰ ਤੋਂ ਪਹੁੰਚਾਉਣੇ ਜ਼ਰੂਰੀ ਹੈ ਜੀ ਮੈਮ ਜੀ। ਪ੍ਰਸ਼ਾਸਨ ਦਾ ਸਾਡੇ ਨਾਲ ਧੱਕਾ ਹੋ ਰਿਹਾ ਜੀ, ਪਰ ਸਾਡਾ ਨਹੀਂ। ਓਏ ਇੱਕ ਮਿੰਟ ਚੁੱਪ ਕਰੋ। ਵੀ ਭਾਈ ਮੈਂ ਸਰਪੰਚ ਆ ਜੀ 2008 ਦੇ ਪੱਲੇ ਅਕਾਲੀ ਦਲ ਦੇ ਵੱਲੋਂ, ਸਾਰੇ ਪਿੰਡ ਦਾ ਹੁੰਦਾ ਸਰਪੰਚ ਦਾ। ਅਸੀਂ ਮਿੱਟੀ ਮੰਗਦੇ, ਸਾਨੂੰ ਮਿੱਟੀ ਨਹੀਂ ਦਿੱਤੀ ਜਿਮੀਦਾਰਾਂ ਨੇ। ਆਹ ਰਾਹ ਰੋਕ ਰਹੇ, ਸਾਨੂੰ ਦਬਾਉਣਗੇ, ਖੇਤ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਸਾਨੂੰ ਗਰੀਬਾਂ ਡੋਬਣਗੇ ਜੀ। ਸਾਡੇ ਇੱਧਰ ਦੇਖੋ ਜੀ, ਆ ਕਹਿੰਦਾ ਪਾੜ ਪੈ ਰਹੇ ਜੀ ਘਰ ਦੇ ਨਾਲ। ਪ੍ਰਸ਼ਾਸਨ ਦੀ ਗੱਲ ਕਰ, ਪ੍ਰਸ਼ਾਸਨ ਜਿਵੇਂ ਸੁਣ ਰਿਹਾ ਜੀ, ਸਾਫ ਹੈ ਪ੍ਰਸ਼ਾਸਨ ਦਾ ਸਾਥ ਹੀ ਹੈ ਸਾਨੂੰ। ਇੱਕ ਮਿੰਟ ਬਈਆ, ਗੱਲ ਤੇ ਧਿਆਨ ਦਿਓ ਨਾ, ਪਿੰਡ ਵੱਜੂਗਾ ਤਾਂ ਸਾਰੇ ਇਕੱਠੇ ਹੋ ਕੇ ਸਾਰੇ ਇਕੱਠੇ ਕਰਨਗੇ ਤਾਂ। ਇਹਨਾਂ ਬੇਨਤੀ ਕੀਤੀ ਆ ਅਸੀਂ ਪੁਲਿਸ ਨੂੰ, ਸਾਡੇ ਨਾਲ ਲਿਖ ਲੱਗ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ, ਪ੍ਰਸ਼ਾਸਨ ਵੀ ਸਾਡੀ ਸੁਣਵਾਈ ਕਰ ਰਿਹਾ ਜੀ। ਇੱਥੇ ਮੌਕੇ ਤੇ ਪ੍ਰਸ਼ਾਸਨ ਨੂੰ ਸੁਣਵਾਈ ਨਹੀਂ ਕਰ ਰਿਹਾ ਜੀ, ਅਸੀਂ ਮਿੱਟੀ ਦੀ ਗੱਲ ਕਰਨੀ, ਨਾ ਤਹਿਸੀਲਦਾਰ ਸੁਣਦਾ, ਨਾ ਡੀਸੀ ਸੁਣਦਾ, ਨਾ ਕੋਈ ਮੈਂ ਕਿਹ ਇੱਕ ਮਿੰਟ ਯਾਰ, ਇੱਕ ਮਿੰਟ ਗੱਲ, ਸਾਡੀ ਕੋਈ ਨਹੀਂ ਸੁਣਦਾ ਮੈਡਮ ਸਾਹਿਬ ਸਾਡੀ। ਅਸੀਂ ਗਰੀਬ ਆਈ ਮਾਜੀ ਸਿੱਖ ਪਾਲੀ ਕਰਾ ਦਿੱਤਾ, ਕਿੰਨੇ ਦਾ ਤਾਂ ਤੁਹਾਡਾ ਸਾਰ ਲੈਣ ਵਾਸਤੇ ਇੱਥੇ ਆਈ ਹਾਂ। ਅਸੀਂ ਤਾਂ ਰੋਲੇ ਤੁਹਾਡੇ ਅੱਗੇ ਜੀ, ਮੰਗ ਤੋਂ ਸਾਡੇ ਆਪਾਂ ਜਾ ਕੇ ਕੀ ਤੁਹਾਡੀ ਮਦਦ ਕਰ ਸਕਦੇ ਆ, ਇਸ ਕਰਕੇ ਤੁਹਾਡੀ ਮਦਦ ਕਰ ਰਹੇ ਹਾਂ। ਸਾਡੀ ਸ਼ਿਕਾਇਤ ਹੈ ਜੀ, ਸਾਡੀ ਮਾਲ ਦਾ ਨੁਕਸਾਨ ਹੋ ਸਕਦਾ ਜੀ। ਇਹ ਤਾਂ ਮਿੱਟੀ ਨਾ ਪਵੇ ਛੱਡ ਕੇ ਦੇ, ਇੱਕ ਮਿੰਟ ਇੱਕ ਮਿੰਟ, ਮਿੱਟੀ ਗਲਤ ਪਈ ਹੈ ਜੀ। ਹਾਂ ਮਿੱਟੀ ਨਾ ਪਵੇ ਛੱਡ ਕੇ, ਗਲਤ ਪੈ ਰਹੀ ਹੈ, ਸ਼ਾਰਟ ਕੱਟ ਜਾਂਦਾ ਹੈ ਨਾਲੀ ਨਾਲੀ ਯਾਰ ਕੇ ਦੇਖੋ ਜਰਾ। ਪਹਿਲਾਂ ਮੇਰੀ ਗੱਲ ਸੁਣ ਲਓ, ਇੱਥੇ ਪ੍ਰਸ਼ਾਸਨ ਦਾ ਕਿਹੜਾ ਬੰਦਾ ਪਹਿਲੇ ਉਹ ਆ ਦੱਸੋ। ਹੈ ਨਹੀਂ ਜਿੱਥੇ ਪ੍ਰਸ਼ਾਸਨ, ਨਹੀਂ ਕੋਈ ਪ੍ਰਸ਼ਾਸਨ ਦੀ ਸੁਣਵਾਈ ਨਹੀਂ ਕਰ ਰਹੀ ਸਾਡੀ, ਅਸੀਂ ਡੰਗ ਲੈ ਕੇ ਪੁਲਿਸ ਲੈ ਆਏ। ਇੱਕ ਮਿੰਟ ਜੀ ਯਾਰ, ਬੇਨਤੀ ਹੈ, ਸੌ ਫੁੱਟ ਦਾ ਪਾੜ ਪੈ ਗਿਆ, ਜਾਓ ਤੁਸੀਂ ਮਾੜਾ ਜਾ ਸੜਕਾਂ ਦੇ ਕੋਲ, ਆਓ ਤੁਸੀਂ ਮਾੜਾ ਜਾਓ, ਆਓ ਜੀ ਸਭ ਪੈ ਗਏ। ਇੱਕ ਮਿੰਟ ਕਰ ਲਈਏ ਗੱਲ, ਤਹਿਸੀਲਦਾਰ ਇੱਧਰ ਜਿੰਨੀ ਲੋੜ ਹੈ ਮੰਗਾ ਦਿੰਦੇ ਬੇਨਤੀ ਹੈ ਡਰਮ ਲਿਓ ਪੈਪਰਾਂ ਦੇ ਠੀਕ ਹੈ। ਕੁਛ ਨੀ ਸਮਝਦਾ ਜੀ, ਕੁਛ ਨਹੀਂ ਬੰਦੇ ਸੁੱਕਾ ਦੁੱਧ ਬੱਚਿਆਂ ਨੂੰ, ਜਿੱਥੇ ਜਿੱਥੇ ਛੋਟੇ ਬੱਚੇ ਨੇ ਨਾ ਦੁੱਧ ਦਾ ਵਾਸਤੇ ਬਰਾਬਰ ਸਾਰੇ ਸਾਰੇ ਵੰਡ ਲੈਣਾ। ਇਹ ਨੀ ਕਿ ਥੱਲੇ ਰਹਿ ਬੱਚੀ ਕਿੰਨਾ
25 किलो सुक्का दुध है बच्चों नु वंड दियो होर चाहिदा वा मैं होर भेज दांगी देखो जी तुसी इत्थे आस पास लोकां नू पुछ लो लोकां दे विच दहशत हैगा डर हैगा सहमे होए ने मदद की बहुत लोड़ है अज मौका एहो जिहा कि पंजाब इन्नी औखियाई विच हैगा इन्ना वड्डा संकट हैगा अद्धा पंजाब डुबिया होया ते अद्धा पंजाब डुबन की तादाद च हैगा पांच दिन पहले मैं इत्थे आके प्रशासन नू बेनती करके हरेक नू मैं फोन किया डीसी तो लैके एसडीएम तो सारिआं नूं फोन करके मैं बेनती कीती कि यह चंदपुरा बन जिहड़ा हैगा हमेशा घग्गर इत्थों नुकसान करदा है ते तुहाडे कोल अजे समां हैगा मौके नूं सांभ लो लेकिन 13 तरीक दी मेरी गुहार ना मुख्यमंत्री ने सुनी ना उस हलके दे प्रधान आम आदमी दे बुधराम ने सुनी ते ना ही प्रशासन ने सुनी ना ही डीसी साहब कहिंदे असीं प्रबंधां ते बिजी हां मौके च प्रबंध किहो जिहे सी तुसीं देखो कि अगले दिन ही बंद टुट्टिआ ते हुण सरदूलगढ़ दे 7-8 पिंड मेरे बुढ़लाडे दे 5-6 पिंड इन्हां 13 पिंडां च जिहड़ा इह नुकसान होया हैगा इह नुकसान सारा बच सकदा सी जे अज मुख्यमंत्री मैनूं कहना तां नहीं चाहीदा लेकिन मेरा जी दुखदा है कि अज भावें उत्थे पार्लीमेंट दी मीटिंग सीगी लेकिन मैं अपना फर्ज इत्थे छड्डिआ समझिआ मैं उत्थे छड्ड के मैं इत्थे आई हां लेकिन इह सूबे दा मुख्यमंत्री कित्थे कल तो मुख्यमंत्री साहब बेंगलौर च बैठे होए ने कर्नाटक च बैठे होए ने इन्हां लोकां ने अपनी बांह फड़ाई सी तुहानूं 92 बंदे जिता के कि साडी बांह फड़ूगा ते जद बांह फड़न दा समां आया जाके बेंगलौर केजरीवाल दी बांह फड़ी बैठा चोणां वास्ते तां साल पिया मेरे वीर मुख्यमंत्री साहब इन्हां लोकी आ बीबियां हैगियां जिहड़े कहे साडा बन मजबूत करो रो रहे ने मैं फूस मंडी तो आई हां गरीबां दे मकानां च पानी भर गया हैगा कोई प्रशासन नहीं हैगा कोई सुनवाई नहीं हैगी तुसीं कर्नाटक च की कर रहे हो अज मैं लोकां नूं पुछना चाहुंदी हां मुख्यमंत्री साहब तुहानूं मैं जिम्मेवार समझदी हां कहना चीज चाहिदा इल्जाम नहीं लाना चाहिदा लेकिन जब मौके च भी तुसी मौका सांभन वास्ते भी नहीं हो एक मौका कंध च लिखवाता सी लेकिन जब मौका आया तुसी कर्नाटक च बैठे हो देखो मुख्यमंत्री दा काम होंदा एक जिम्मेवारी होंदी है कि जब पता है कि मीह पैना हैगा बरसात दा मौसम आ रहा है बादल साहब हमेशा मई जून दे महीने च सारे वड्डे अफसरां दी हरेक जिले की मीटिंग करदे सी ड्रेना दी सफाई हो गई नहरां नूं ठीक करता बन किथे पक्के करां ते उहनां नूं पैसे मुहैया करांदे सी मैनूं दस दो कि जे इस सरकार ने एक भी मीटिंग कीती है इस साल दी छड्डो पिछले साल दी कीती है आ पुरातन पुल 100 साल पुराना महापुरखां ने बनाया सीगा ए पुल एक पुरातन चीज बच सकदी सी लेकिन इत्थे क्योंकि केली दी कोई साफ सफाई नहीं कही अज उस पुल नूं तोड़ना पिया है इस सरदूलगढ़ शहर नूं बचाउण वास्ते कौन जिम्मेवार है ए तुसीं सानूं जिम्मेवार हुण विरोधियां दे उत्ते नहीं तंच कट सकदे क्योंकि हुण 92 दे नाल सरकार तुहाडी है मौका तुसीं सामना है लेकिन आज मौका सामने वाला कोई दिस ही नहीं रहा वो फूस मंडी ते उत्थे गरीब गुहार ला रहे ने साडे वर्गे जाके उत्थे मिट्टी तेल असी दे के आया क्यों उत्थे प्रशासन उत्थे क्यों नहीं खड़िया है जदों तक सूबे दा मुखी प्रशासन नु खिच के नहीं रखूगा ओनी देर प्रशासन ने कुछ ने 5 दिन पहले मैं बोल के गई सी जे 5 दिन पहले भी हरकत च आ जांदे मुख्यमंत्री साहब आ हालात नहीं होंदे जिन्हां बेचारे दी सारी साल भर दी कमाई रुल गई है जिस गरीब दा पशु डंगर मकान सारा रुल गया है उस गरीब दा दर्द तां महसूस करो ते जिहड़े मुख्यमंत्री साहब कहिंदे सी मुआवजा असी गुरदौरियां नहीं करांगे अज किहड़े मुआवजे दी उन्होंने ऐलान किया है कोई मुआवजा तक ऐलान नहीं किया गुरदौरियां तां छड्डो इन्हां दे कोल नैशनल डिजास्टर रिलीफ फंड दा केंद्र तो 4-5-6 हज़ार करोड़ रुपया हर सूबे दे कोल हुंदा है अपने कोल भी हैगा उहदे उस पैसियां विचों क्यों तुसी इन्हां गरीबां दी बांह फड़न वास्ते कुछ मुआवजा ऐलान नहीं किया कुछ हौसला मिलूगा क्यों ये तेल वास्ते आप दा गरीब जापदी जेबों कढ रहा अज साडे वर्गे तेल दे ड्रम इन्हां नूं भर के दे रहे ने प्रशासन दा पैसा सरकार दा पैसा कित्थे है क्यों इस पैसिआं दे नाल अज मौका सांभिआ नहीं जा रहा हैगा ये जिहड़ा हड़ आया हैगा हड़ तां चलो कह सकदे कुदरती आपदा हड़ हो सकदा लेकिन माफ करना ये भगवान दी बनाई हुई आपदा नहीं ये भगवंत दी बनाई हुई आपदा हैगी जिन्हें ना ड्रेना साफ कीतिया ना बन पक्के कीते ते ना ही नहरां दी सफाइयां कीतिया जे पिछले साल कर लेंदे इस साल कर लेंदे ये हालात पैदा नहीं होंदे ये भगवंत दी बनाई हुई आपदा हैगी भगवान दी नहीं।
ਭਾਈ 35 ਦੇ ਕਰੀਬ ਮੌਤਾਂ ਹੋ ਚੁੱਕੀਆਂ 100 ਤੋਂ ਵੱਧ ਜਾਨਵਰ ਜਿਹੜੇ ਮਰ ਚੁੱਕੇ ਨੇ ਨਾ ਤਾਂ ਉਧਰ ਮੁਆਵਜ਼ਾ ਦਿੱਤਾ ਔਰ ਇਸ ਹੜ੍ਹਾਂ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਹੋਣਗੀਆਂ ਉਹਦੇ ਤੇ ਵੀ ਵੱਡਾ ਦੇਖੋ ਬਹੁਤ ਵੱਡਾ ਸੰਕਟ ਜਿਵੇਂ ਮੈਂ ਕਹਿ ਰਹੀ ਹਾਂ ਅੱਧਾ ਪੰਜਾਬ ਡੁੱਬਿਆ ਹੋਇਆ ਹੈ ਲੋਕਾਂ ਦਾ ਜਾਨ ਦਾ ਨੁਕਸਾਨ 35 ਮੌਤਾਂ ਤਾਂ ਰਿਪੋਰਟ 'ਚ ਆ ਗਈ ਪਤਾ ਨਹੀਂ ਹੋਰ ਕਿੰਨੀਆਂ ਹੋਣਗੀਆਂ ਕੱਲ੍ਹ ਵੀ ਇੱਕ ਲਾਸ਼ ਲੱਭੀ ਇਸੇ ਤਰ੍ਹਾਂ ਕਿੰਨੇ ਸਾਰੇ ਪਸ਼ੂਆਂ 100 ਪਸ਼ੂ ਕਹਿ ਰਹੇ ਨੇ ਜਿਹੜੇ ਵਿਚਾਰੇ ਪੋਲਟਰੀ ਚਲਾ ਮੁਰਗੀਆਂ ਵਾਲੇ ਬੱਕਰੀਆਂ ਵਰਗੇ ਇਹ ਕਿੰਨੇ ਸਾਰੇ ਹਜ਼ਾਰਾਂ ਪਸ਼ੂਆਂ ਦਾ ਨੁਕਸਾਨ ਤੇ ਇਹਦੇ ਬਾਅਦ ਜਦੇ ਪਾਣੀ ਦੇ ਨਾਲ ਬਿਮਾਰੀਆਂ ਪੈਦਾ ਹੋਣਗੀਆਂ ਜਿਹੜੀ ਸੜਕਾਂ ਟੁੱਟਣਗੀਆਂ ਜਿਹੜੇ ਸਕੂਲ ਖਰਾਬ ਹੋਣਗੇ ਜਿਹੜੇ ਹਸਪਤਾਲ ਆ ਇਹਨਾਂ ਦੀ ਕੀ ਤਿਆਰੀ ਹੈਗੀ ਜਦ ਲੋਕਾਂ ਨੂੰ ਜਿਹੜੀ ਬਿਮਾਰੀਆਂ ਹੋਣਗੀਆਂ ਉਹਦਾ ਹਸਪਤਾਲ ਆ ਜੇ ਕੀ ਤਿਆਰੀ ਕੀਤੀ ਗਰੀਬ ਨੂੰ ਦਵਾਈ ਕੌਣ ਆ ਕੇ ਦਊਗਾ ਸੋ ਅੱਜ ਮੌਕਾ ਹੈ ਮੁੱਖ ਮੰਤਰੀ ਨੂੰ ਤਾਂ ਮੌਕੇ 'ਚ ਬਾਦਲ ਸਾਹਿਬ ਦੀ ਤਰ੍ਹਾਂ ਇਸ ਮੈਨੂੰ ਪਤਾ ਹੈ ਸਾਡੇ ਘਰ 'ਚ 4-4 ਵਜੇ ਸਵੇਰੇ ਤੋਂ ਲੈ ਕੇ 2 ਵਜੇ ਰਾਤ ਤਾਈਂ ਬਾਦਲ ਸਾਹਿਬ ਲੱਗੇ ਹੁੰਦੇ ਸੀਗੇ ਹਰ ਹਲਕੇ 'ਚ ਹਰ ਅੱਧੇ ਘੰਟੇ 'ਚ ਫੋਨ ਕਰਕੇ ਡੀਸੀ ਸਾਹਿਬ SSP ਸਾਹਿਬ ਲੀਡਰਸ਼ਿਪ ਗਰੀਬਾਂ ਨੂੰ ਤੇ ਆਪ ਵੇਰਵਾ ਵੀ ਕਰਦੇ ਸੀ ਲੇਕਿਨ ਅੱਜ ਜਦ ਮੁੱਖ ਮੰਤਰੀ ਨੂੰ ਆਪ ਤੁਸੀਂ ਛੱਡੋ ਕੇਜਰੀਵਾਲ ਨੂੰ ਤੁਸੀਂ ਝੂਟੇ ਦੇਣ ਵਾਸਤੇ ਇਸ ਸਮੇਂ 'ਚ ਉੱਥੇ ਤੁਸੀਂ ਬੈਠੇ ਹੋ ਬੰਗਲੌਰ ਪਤਾ ਨਹੀਂ ਉਹਨਾਂ ਦੀ ਜ਼ਮੀਰ ਕਿਵੇਂ ਮੰਨਦੀ ਹੈ ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਜੇ ਮੁੱਖ ਮੰਤਰੀ ਦਾ ਦਿਲ ਆਪਣਿਆਂ ਵਰਗੇ ਇੰਨਾ ਕਠੋਰ ਹੋ ਗਿਆ ਤਾਂ ਕੇਜਰੀਵਾਲ ਨੇ ਸਾਡੀ ਪਰਵਾਹ ਕਰਨੀ ਸਾਡੀ ਪਰਵਾਹ ਕੌਣ ਕਰੂਗਾ ਇਹਨਾਂ ਲੋਕਾਂ ਦੀ ਪਰਵਾਹ ਕੌਣ ਕਰੂਗਾ ਅਜੇ ਆਪ ਦੇ ਹਾਲ 'ਚ ਵਿਚਾਰੇ ਆਪ ਦਾ ਹੀ ਲੰਗਰ ਪਾਣੀ ਕੋਈ ਗੁਰਦੁਆਰਾ ਸਾਹਿਬ ਅੱਜ ਮੈਂ ਸ਼ੁਕਰਾਨਾ ਕਰਦੀ ਹਾਂ SGPC ਦਾ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਇਹ ਕਹਿੰਦਾ ਸੀਗਾ ਮੁੱਖ ਮੰਤਰੀ ਕਿ ਗੋਲਕਾਂ 'ਚ ਪੈਸੇ ਪਾਉਣੇ ਬੰਦ ਕਰ ਦਿਓ ਅੱਜ ਉਹ SGPC ਸਰਕਾਰ ਦਾ ਕੰਮ ਕਰ ਰਹੀ ਹੈ ਲੋਕਾਂ ਤਾਈਂ ਰਾਸ਼ਨ ਪਾਣੀ ਹਰ ਗੁਰਦੁਆਰਾ ਸਾਹਿਬ ਤੋਂ ਪਹੁੰਚਾਇਆ ਜਾ ਰਿਹਾ ਹੈਗਾ ਸਮਾਜ ਸੇਵੀ ਸੰਸਥਾਵਾਂ ਆਪਣਾ ਕੰਮ ਕਰ ਰਹੀਆਂ ਨੇ ਲੋਕੀ ਆਪ ਦੇ ਬਲ 'ਚ ਕਰੀ ਜਾ ਰਹੇ ਨੇ ਇਹ ਸਰਕਾਰਾਂ ਦਾ ਕੰਮ ਹੁੰਦਾ ਸਰਕਾਰ ਕਿੱਥੇ ਹੈ ਕਿੱਥੇ ਹੈ ਸਰਕਾਰ ਕਿੱਥੇ ਹੈ ਮੁੱਖ ਮੰਤਰੀ ਕਿੱਥੇ ਇਹਦਾ ਪ੍ਰਸ਼ਾਸਨ ਕੌਣ ਦੇਖ ਰਿਹਾ ਪੰਜਾਬ ਨੂੰ ਤੇ ਉਸ SGPC ਦਾ ਸ਼ੁਕਰਾਨਾ ਕਰਦੀ ਹਾਂ ਜਿਹੜੇ ਸਾਰੇ ਸਰਕਾਰ ਦੇ ਨਾਕਮੀਆਂ ਦੇ ਬਾਵਜੂਦ ਅੱਜ ਸੈਸ਼ਨ ਬੁਲਾਉਂਦਾ ਹੈਗਾ ਕਿ ਜੇ ਪ੍ਰਸਾਰਣ ਰੋਕਾ ਜਾਏ ਸੈਸ਼ਨ ਤਾਂ ਹੁਣ ਬੁਲਾਉਣਾ ਚਾਹੀਦਾ ਹੈ ਕਿ ਇਹ ਹੜ੍ਹ ਪੀੜਤਾਂ ਦੀ ਆਪਾਂ ਮਦਦ ਕੀ ਕਰਾਂਗੇ SGPC ਤਾਂ ਇੱਥੇ ਤਾਂ ਹੀ ਕਿ ਜਿਨ੍ਹਾਂ ਦਾ ਖੇਤਾਂ 'ਤੇ ਨੁਕਸਾਨ ਹੋ ਗਿਆ ਉਹ ਪਨੀਰੀ ਬੀਜ ਰਹੇ ਨੇ ਕਿ ਬਾਅਦ ਨੂੰ ਕਿਸਾਨ ਅਤੇ ਮਜ਼ਦੂਰ ਦੀ ਬਾਂਹ ਫੜ ਜਾਏ ਉਹਨਾਂ ਨੂੰ ਪਨੀਰੀ ਦੇ ਸਕੀਏ ਇਹ ਸਰਕਾਰਾਂ ਦਾ ਕੰਮ ਹੁੰਦਾ ਹੈ ਬੜਾ ਦੁੱਖ ਹੁੰਦਾ ਹੈ ਬੜਾ ਅਫਸੋਸ ਹੁੰਦਾ ਹੈ ਉਮੀਦ ਕਰਦੀ ਹਾਂ ਪਰਮਾਤਮਾ ਇਹਨਾਂ ਨੂੰ ਕੋਈ ਸਮਤ ਬਖਸ਼ੇ ਅਤੇ ਦੁੱਖ ਹੁੰਦਾ ਹੈ ਅੱਜ ਲੋਕਾਂ ਦੇ ਹਾਲਾਤ ਦੇਖ ਕੇ ਨਾ ਬਹੁਤ ਦਿਲ 'ਚ ਬਹੁਤ ਵੱਡਾ ਦੁੱਖ ਹੁੰਦਾ ਹੈ ਇਸ਼ਤਿਹਾਰਬਾਜ਼ੀ 'ਤੇ ਪੈਸੇ ਲਾਏ ਜਾ ਰਹੇ ਲੋਕਾਂ ਦੇ ਪੈਸੇ ਨਹੀਂ ਲਾਏ ਜਾ ਰਹੇ ਇਸ਼ਤਿਹਾਰਬਾਜ਼ੀ ਤਾਂ ਅੱਜ ਵੀ ਪੂਰੇ ਸਿਫਰ ਦੇ ਐਡਵਰਟਾਈਜ਼ਮੈਂਟਸ ਅੱਜ ਮੈਂ ਰਸਤੇ 'ਚ ਆ ਰਹੇ ਵੱਡੇ ਬੋਰਡ ਸਾਰੀ ਜਗ੍ਹਾ ਮਸ਼ਹੂਰੀ ਦਾ ਪ੍ਰਚਾਰ ਹੋ ਰਿਹਾ ਹੈਗਾ ਉਸ ਮਸ਼ਹੂਰੀ ਦੇ ਪੈਸੇ ਨੂੰ ਹੱਥ ਬੰਨ ਕੇ ਬੇਨਤੀ ਕਰਦੀ ਹਾਂ ਆਮ ਆਦਮੀ ਪਾਰਟੀ ਦੇ 92 MLA ਨੂੰ ਆਪ ਦੇ ਮੁੱਖ ਮੰਤਰੀ ਨੂੰ ਘੇਰ ਕੇ ਮਸ਼ਹੂਰੀ ਬੰਦ ਕਰੋ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਦੇ ਕੋਲ ਇਹ ਮਿੱਟੀ ਵਾਸਤੇ ਤਰਸਦੇ ਨੇ ਕਿ ਸਾਡੇ ਘਰ ਬਚ ਜਾਣਗੇ ਸਾਨੂੰ ਮਿੱਟੀ ਦੇ ਦਿਓ ਸਾਨੂੰ ਡੀਜ਼ਲ ਵਾਸਤੇ ਸਾਨੂੰ ਪੈਸੇ ਦੇ ਦਿਓ ਇਹਨਾਂ ਵਿੱਚ ਪਾ ਦਿਓ ਤਾਂ ਕਿ ਇਹਨਾਂ ਦਾ ਵਿਚਾਰਾ ਦਾ ਕੁਛ ਬਣ ਜਾਏ ਇਹਨਾਂ ਦਾ ਕੁਛ ਸਰ ਜਾਏ ਨਾ ਕਿ ਆਪ ਦੀ ਫੋਕੀ ਮਸ਼ਹੂਰੀ ਜਾ ਕੇ ਉੱਥੇ ਦੂਸੇ ਜਦ ਕੇਜਰੀਵਾਲ ਕਰਨਾਟਕ 'ਚ ਬੰਗਲੌਰ 'ਚ ਬੈਠੇ ਤਾਂ ਮੁੱਖ ਮੰਤਰੀ ਨੂੰ ਜਾਣ ਦੀ ਕੀ ਲੋੜ ਹੈ ਆਪਣੇ ਲੋਕਾਂ ਦੇ ਵਿੱਚ ਰਹੋ ਜਿਨ੍ਹਾਂ ਨੇ ਤੁਹਾਨੂੰ ਇਹ ਮਾਣ ਬਖਸ਼ਿਆ ਕੇਜਰੀਵਾਲ ਦਾ ਬਖਸ਼ਿਆ ਹੋਇਆ ਮਾਣ ਨਹੀਂ ਹੈਗਾ ਇਹ ਕੁਰਸੀ ਇਹਨਾਂ ਗਰੀਬਾਂ ਨੇ ਇਹਨਾਂ ਲੋਕਾਂ ਨੇ ਬਖਸ਼ੀ ਹੈ ਇਹਨਾਂ ਵੱਲ ਧਿਆਨ ਦਿਓ